शिमारू के नए वीडियोस के लिए सब्सक्राइब कीजिए और बेल आइकन को दबाना न भूलें। सतनाम वाहे गुरु, सतनाम वाहे गुरु। ओए होंता उठकर दुश्मन मेरी जान दिया शराबिया। ओ की गल, मेरे तो चादर लाउन नहीं है, चादर के है औरते पाउनी है। ओए शुभ शुभ बोल कलेणिया, तू हले इथे पसरिया पिया है ते दूजिया जनानिया दे खसम काम करके भी मुड़ आई है। तू रोंदा फिरता है, मेरा टाबा नहीं चलता, मेरा टाबा नहीं चलता। ओ टाबा मेरा मोया चलना है, सवेरे सवेरे गाला दा ते नाश्ता कराउनी है तू मैनू। ओए आज तक कदी तेरी जीभ सड़ जाए जिंदगी च मैनू आख्या तड़के उठ के, हां भाई उठो मेरे सरताज गुड मॉर्निंग। एक तू कदी मैनू गुड नाइट कह के सोता है? एक गल तो दसो मेरी सरकार, राती रोटी कादे नाल खादी सी? कादे ही रोटी कौर तो मैं दे चार नाल। सिर तेरा शराब बीजा, तोड़ी नु मुंह लाके सारी दाल पी गया ते मैं सुक्की रोटी चाच डबो डबो के खानी है। ओए इतना ना रोया कर, मेरा हासा निकल जांदा तेनु मैं दसा। शराब ना पियां ते और प्यो दा सिर कर, ढाबे दा ते हाल है पे कई वारी नौकर भुखे सौंदे मेरे। मैं तो सोचन डिया को होर बिजनेस शुरू करा मैं। सुनो जी, अंग्रेजी दा केड़ा नवा वास्तु शास्त्र? मैं कहनी हां किसी सियाने नु पूछ के अपना ढाबा किसी होर थां ना खोलिए, साडे दिन भी फिर जाए। आई पागलां दे टब्बर चो गल्लां सियाणियां करन दई आ। मैं चलिया गुरुद्वारे। ओ मगरों लै के ते नाल गल सुन, राती शराब पी के नाई सुनिया? मैं क्यों ना शराब पी के आई है, की रादा जनाब दा? संग्रांद है बल्ले भाई तेरे, हैं वास्तु शास्त्र नु भी मुंह मारन लग पी ते संग्रांद भी कोई नहीं छड़ दी, बंदा केड़ी गल मन्ने भई एदी। हेलो कौन बोलदा? गुलत खान, पता नु कहते दी ता भी 10 मिनट तक कौन तैयार हो जाने, सुतन वाला पता बस तैयार है, गाला नहीं कटदियां कमलियां तियां अपने सब दियां संगी नहीं, आ 10 मिनट तक लग जा कमल तेरे वाली। ओ मिलिया करियां नहीं करो कटे हैं दिंदा नहीं अखा ने गट्टी चलाने कमाल हो गए तेरे वाली। नाले गल सुन लो, हुन नहीं मैं घर बैठना, बहुत हो गया थोड़े करके मेरी दुकानदारी का बेड़ा बह गया। थानू मैं किन्नी बार कहा किसा कुर्ता किसा पजामा किसा कच्चा किसा बनैन मैं दाश करन जोग रह गया, नाले भाई मेरे लिखे बोर्ड ते लाता, मैनू पीने ते बुलाना सख्त मना है, मैं तो गुरुद्वारे जाके सौ चुके हैं। हे सच्चा पातशाह मैं नहीं अज तो बाद पींदा, पीना ते की मैं तात मिलना दा आ लै दी सौ। ओए मिलिया अज तां तेरे नाल राज दी गल करन आए आं, अच्छा साडी कोई इज्जत है? रात दियां मैनू सारियां गल्लां बारे पता, तू की दसेगा? मैनू पता शहरां विच जनानी रखी होई है, फीमो बेचदा पुक्की ओ बेचदा डोडे बेचदा शराबा बेचदा होर कोई पुछ। ओए बस कर, असी तां तैनू ए दसण आए भी तेरे घरे सोने दे अंडे ने। लै साडे घर दा मुर्गी नहीं अंडा देंदी, सोने दे अंडे ने। ताही ता तेरे घर दा मुल 20 लाख लग्या, पूरे 5 करोड़ दा सोना तेरे घर च। 5 करोड़? हां पर मैनु ऐ ता दस दो, 5 करोड़ विच लाख हुंदे ने? ओ मिलिया कई 100 लाख हुंदे ने। कई 100 लाख? ओ मैं इन्ना पैसा दे के किते मरी ना जावां। लो बस सुन मेरी, ओए ऐ असी तैनू कोई मर देने यार, पर पैसा अपना अद्धो अद्ध जवान पक्के। जवान पकी? मेले शिमे दी जवान है, कोट दे बगैर पजामे लग सकदे ने, मेले शिमा अपनी जवान तो नहीं मुकरदा। ओए पर ओए तुसी इहदी जवान ते ना रहो, तुसी अज ही इहदा घर पट्टो, लियाओ कईयां अज पट्टो, मैं कड़े मुकरदा। नाले गल सुन लो, मैं ता कल वास्ते कैलवर दे पुत्त नु दित्ता है मकान है पट्टण वास्ते, पट लो लाओ अडियन तक पट्टण वास्ते। आ जाओ ला लो, चलो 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 5 करोड़ नहीं आपा छड़दे, रात पट के आपा भाजण। ओए छेती कर, मार च पैड मुंह ते, मैनु माफ कर दे, मैनु माफ कर दे। आशकी मारदा है? आशकी तेरी हिम्मत किवें बिल्लू उस्ताद दे रूह तोड़न दी? बिल्लू उस्ताद तों डर नहीं लगदा? पासे पुठा पै गया, कितने तेरी खबर गलत तो नहीं? नहीं उस्ताद जी,
ਇਹੀ ਬੰਦਾ ਸੀ, ਹੁਣੇ ਕੀ ਕਰੀ ਜਾਂਦਾ ਮੈਂ ਤਾਂ ਇਹਦੇ ਤੇ ਹੈਰਾਨ ਆ। ਓਏ ਬਸ ਕਰ ਬਸ ਕਰ, ਓ ਚੱਲ ਬਸ ਕਰ ਬਸ ਕਰ, ਹਾਂ ਬਾਕੀ ਅਸੀਂ ਆਪ ਕੁੱਟ ਲਾਂਗੇ, ਤੂੰ ਜਾ। ਝੂਠੀਆਂ ਖਬਰਾਂ ਦਿੰਦਾ, ਸ਼ਰੀਫ ਆਦਮੀ ਨੂੰ ਬਦਨਾਮ ਕਰਦਾ, ਤੂੰ ਦੱਸ ਕਿਉਂ ਉਹਨੂੰ ਬਦਨਾਮ ਕਰ ਰਿਹਾ ਸੀ? ਨਹੀਂ ਉਸਤਾਦ ਜੀ, ਉਸ ਥਿਰੇ ਦਾ ਚਲਾਕ ਬੰਦਾ, ਮੈਂ ਆਪਣੇ ਇਹਨਾਂ ਕੰਨਾਂ ਨਾਲ ਸੁਣਿਆ ਇਹੀ ਸੀ। ਉਸਤਾਦ ਜੀ, ਜੇ ਤੁਸੀਂ ਇਹਨੂੰ ਰੰਗੇ ਹੱਥੀ ਫੜਨਾ ਨਾ, ਤਾਂ ਅੱਜ ਇਹਨੇ ਉਸ ਕੁੜੀ ਦਾ ਕਰਬਾ ਚੌਥ ਦਾ ਵਰਤ ਰੱਖਿਆ, ਅੱਜ ਦੋਵੇਂ ਛੱਤ ਤੇ ਮਿਲਣਗੇ। ਹਾਂ ਤਾਂ ਮੈਨੂੰ ਕਿਹੜੇ ਛੱਤ ਤੇ ਨਹੀਂ ਚੜਨਾ ਆਉਂਦਾ, ਮੈਂ ਵੀ ਉਹਨੂੰ ਉੱਥੇ ਹੀ ਮਿਲਾਂਗਾ। ਹਾਂ ਵਾਹ, ਅੱਜ ਮੈਂ ਪਹਿਲੀ ਵਾਰੀ ਇੱਕ ਚੰਦ ਨੂੰ ਦੂਜੇ ਚੰਦ ਦੇ ਕੇ ਖੜਾ ਦੇਖ ਰਿਹਾ। ਉਹ ਚੰਦ ਤੇ ਨਿਕਲ ਆਇਆ, ਜੇ ਕਿਤੇ ਆਹ ਚੰਦ ਮੁਖੜਾ ਦਿਖਾ ਦੇ ਤਾਂ ਮੈਂ ਵਰਤ ਤੋੜਾਂ। ਵਰਤ ਨਹੀਂ ਤੋੜੇਗਾ ਤੂੰ, ਦਮ ਤੋੜੇਗਾ। ਹਾਂ ਦਮ ਤੋੜੇਗਾ, ਫੜ ਲੈ ਇਹਨੂੰ। ਨਹੀਂ ਨਹੀਂ ਬਿਲੁਸਤਾਨ, ਨਹੀਂ ਨਹੀਂ ਨਹੀਂ। ਮੇਰੇ ਰਾਜ ਚ ਆਸ਼ਕੀ ਨੋਟ ਅਲਾਊਡ ਹੈ, ਪਰ ਤੂੰ ਕਰਨ ਦੀ ਜੁਰਅਤ ਕੀਤੀ, ਗੋਲੀ ਤਾਂ ਤੇਰੇ ਵੱਜੇਗੀ। ਮਾਫ ਕਰ ਦੋ ਬਿਲੁਸਤਾਨ, ਮੈਂ ਤਾਂ ਸਵੇਰ ਦਾ ਪਾਣੀ ਵੀ ਨਹੀਂ ਪੀਤਾ। ਕੋਈ ਗੱਲ ਨਹੀਂ, ਅਸੀਂ ਪਿਲਾਵਾਂਗੇ ਤੈਨੂੰ ਗੋਲੀ ਵਾਲਾ ਪੱਤਾ, ਗੋਲੀ ਵਾਲਾ ਪੱਤਾ। ਚੱਲ ਛੱਡ ਦੋ ਇਹਨੂੰ, ਨੱਚ ਕੇ ਦਿਖਾ। ਨੱਚ ਕੇ? ਮੈਨੂੰ ਤਾਂ ਨੱਚਣਾ ਨਹੀਂ ਆਉਂਦਾ, ਤੁਸੀਂ ਥੋੜਾ ਨੱਚ ਦੋ, ਮੈਂ ਕਾਪੀ ਕਰ ਲੂੰਗਾ। ਆ ਠੀਕ ਹੈ। ਹਾਂ ਤੂੰ ਬਿੱਲੂ ਬੱਕਰੇ ਨੂੰ ਬੇਵਕੂਫ ਬਣਾ ਰਿਹਾ। ਨਹੀਂ ਨਹੀਂ ਨਹੀਂ, ਹੁਣ ਤਾਂ ਗੋਲੀ ਜ਼ਰੂਰ ਵੱਜੇਗੀ, ਨੱਚ ਛੇਤੀ। ਬਚਾ ਲੈ ਗੋਲੀ ਤਾਂ ਹੁਣ ਵੀ ਵੱਜੇਗੀ। ਹੁਣ ਕਿਉਂ ਵੱਜੂ ਜੀ? ਇੰਜ ਇੰਜ ਤਾਂ ਕਰਕੇ ਨਹੀਂ ਦਿਖਾਇਆ ਡੈਡੀ। ਇਸ ਤਰ੍ਹਾਂ ਡੈਡੀ ਇਹ ਕੀ ਕਰ ਰਹੇ ਹੋ? ਸੈੱਟ ਤੇ ਖੂਨ ਖਰਾਬਾ ਕਰੋਗੇ ਤੇ ਪਿਕਚਰ ਕਿਵੇਂ ਪੂਰੀ ਹੋਏਗੀ? ਪਿਕਚਰ ਪੂਰੀ ਹੋਵੇ ਨਾ ਹੋਵੇ, ਪਰ ਇਹ ਪੂਰਾ ਜ਼ਰੂਰ ਹੋਵੇਗਾ ਡੈਡੀ। ਇਹਨੂੰ ਤੇ ਆਪਾਂ 20 ਦਿਨ ਬਾਅਦ ਵੀ ਮਾਰ ਸਕਦੇ ਹਾਂ, ਪਰ ਜੇ ਸ਼ੂਟਿੰਗ ਰੁਕ ਗਈ ਤੇ ਬੇਵਜ੍ਹਾ ਨੁਕਸਾਨ ਆਪਣਾ ਹੀ ਹੋਏਗਾ। ਗੱਲ ਤਾਂ ਤੇਰੀ 16 ਨੇ ਸਹੀ ਹੈ, ਆਪਾਂ ਪਹਿਲਾਂ ਫਿਲਮ ਪੂਰੀ ਕਰ ਲੈਂਦੇ, ਇਹਨੂੰ ਬਾਅਦ ਚ ਪੂਰਾ ਕਰ ਲਾਂਗੇ। ਪਰ ਤੂੰ ਇੱਥੇ ਕਿਵੇਂ ਆਈ? ਕਿਤੇ ਤੇਰਾ ਤੇ ਐਦਾ ਡੈਡੀ ਇਹ ਕੀ ਕਹਿ ਰਹੇ ਹੋ ਤੁਸੀਂ? ਮੈਂ ਤੁਹਾਡਾ ਖੂਨ ਆ, ਤਾਂ ਹੀ ਤਾਂ ਸ਼ੱਕ ਪੈਂਦਾ। ਗੱਲ ਸੁਣਾ, ਜੇ ਦੁਬਾਰਾ ਮੈਂ ਤੈਨੂੰ ਆਸ਼ਕੀ ਕਰਦੇ ਦੇਖ ਲਿਆ ਤਾਂ ਮੈਂ ਫਿਲਮ ਦੀ ਪਰਵਾਹ ਨਹੀਂ ਕਰਨੀ, ਸਿੱਧਾ ਕਤਲ ਕਰਨਾ ਹੈ, ਫਿਰ ਨਾ ਕਹੀਂ ਬਈ ਦੱਸਿਆ ਨਹੀਂ। ਚਲੋ ਚਲੀਏ। ਆਪ ਦੇ ਥੱਲੇ ਲੱਗਾ ਸਾਰੀ ਦਿਹਾੜੀ, ਹੁਣ ਭਾਂਡੇ ਹੀ ਮਾਂਜਣ ਡਿਆ। ਦੱਸੋ ਪਹਿਲਾਂ ਭਾਂਡਿਆਂ ਤੋਂ ਮੈਨੂੰ ਯਾਦ ਆਇਆ, ਸੱਚ ਤੈਨੂੰ ਇੱਕ ਚੁਟਕਲਾ ਸੁਣਾਉਣਾ। ਉਹ ਬਹਿ ਜਾ ਬਾਪੂ, ਤੂੰ ਆਹ ਪੁਰਾਣੇ ਚੁਟਕਲੇ ਸੁਣਾ ਸੁਣਾ ਕੇ ਦਿਮਾਗ ਖਰਾਬ ਕਰੀ ਜਾਂਦਾ। ਠੀਕ ਹੀ ਕਹਿੰਦਾ ਪੁੱਤ ਤੇਰਾ ਬਾਪੂ, ਭਾਂਡੇ ਤੂੰ ਮਾਂਜੇ, ਜਵਾਕਾਂ ਨੂੰ ਤੂੰ ਛੱਡ ਕੇ ਆਵੇ, ਸਾਰਾ ਦਿਨ ਕੰਮ ਤੇ ਫਿਰ ਤੂੰ ਜਾਵੇ, ਇਹ ਕੋਈ ਗਲਤ ਥੋੜੀ ਕਿਹਾ ਤੈਨੂੰ? ਆਹੋ ਗੱਲ ਤੇ ਠੀਕ ਹੈ, ਸਾਰੀ ਦਿਹਾੜੀ ਤੂੰ ਕੰਮ ਤੇ ਲੱਗਾ ਰਹਿਣਾ। ਆ ਬੇਬੇ ਤੂੰ ਵੀ ਬਹਿ ਜਾ। ਆ ਗਈ ਆ ਫਾਇਰ ਬ੍ਰਿਗੇਡ ਦੀ ਗੱਡੀ। ਲੈ ਤੁਸੀਂ ਹਾਲੇ ਵੀ ਭਾਂਡੇ ਮਾਂਜਣ ਡਏ ਹੋ, ਬ੍ਰੈਕਫਾਸਟ ਨਹੀਂ ਬਣਾਇਆ? ਮੈਂ ਤਾਂ ਕੰਮ ਤੇ ਜਾਣਾ, ਨਾਲੇ ਥੱਲੇ ਪ੍ਰੀਤ ਮੰਗਣ ਡਈ ਆ ਜੂਸ। ਆ ਪ੍ਰੀਤ ਨੂੰ? ਆਹੋ। ਲੈ ਮੈਂ ਦੇ ਕੇ ਆਉਣਾ ਜੂਸ। ਬੇਬੇ ਵੇਖ ਲਾ ਆਪਣਾ ਮੁੰਡਾ, ਉੱਪਰ ਨਿਆਣਿਆਂ ਨੂੰ ਜੂਸ ਨਹੀਂ ਦੇਣ ਗਿਆ, ਥੱਲੇ ਉਹਨੂੰ ਦੇਣ ਚਲਾ ਗਿਆ ਈ। ਉਹ ਕਿਹੜੀ ਘੱਟ ਹੈਗੀ ਆ, ਮੁੰਡਾ ਸਾਰਾ ਦਿਨ ਕੰਮ ਕਰਦਾ ਫਿਰ ਵੀ ਉਹਦਾ ਕੋਈ ਗੁਣ ਨਹੀਂ ਪਾਉਂਦੀ। ਘੱਟ ਕੀ, ਸਾਡਾ ਆਪਣਾ ਮੁੰਡਾ ਹੀ ਡਰਦਾ ਵਾ, ਮੁੰਡੇ ਡਰਨ ਤੋਂ ਯਾਦ ਆਇਆ ਇੱਕ ਵਾਰੀ ਨਾ ਬੰਦਾ ਹੁੰਦਾ ਇੱਕ, ਉਹ ਨਾ ਆਪਣੀ ਵੋਟੀ ਕਹਿੰਦੀ ਉਹਨੂੰ ਮੇਰਾ ਸਿਰ ਘੁੱਟ ਦੇ, ਉਹ ਕਹਿੰਦਾ ਮੈਂ ਡਰਦਾ ਨਹੀਂ ਤੇਰੇ ਕੋਲੋਂ, ਸਿਰ ਨਹੀਂ ਘੁੱਟਣਾ ਮੈਂ, ਲੱਤਾਂ ਘੁੱਟ ਦੇਵਾਂਗਾ, ਮੈਂ ਡਰਪੋਕ ਨਹੀਂ ਗਾ, ਮਰਦ ਹੋ ਨਾ ਮਰਦ। ਤੌਬਾ ਤੌਬਾ ਤੌਬਾ, ਹੇ ਰੱਬ ਸੱਚਿਆ, ਇੰਨਾ ਝੂਠ, ਇੰਨਾ ਪ੍ਰੇਮ,
ਤਾਹੀਂ ਉਹਦਾ ਦੁਨੀਆ ਗਰਕਣ ਬਣਾਉਂਦੀ ਤੇ ਮੈਂ ਕੋਈ ਝੂਠ ਬੋਲਿਆ ਕਿ ਠੂਹੇ ਦੀ ਡੰਗੀ ਤੇ ਚਤਰੇ ਦੀ ਚੰਡੀ ਇੱਕ ਬਰਾਬਰ ਵੇਖ ਲਿਆ ਕਿਵੇਂ ਆ ਕੇ ਲੋਕਾਂ ਦੇ ਘਰ ਪੱਟਦੀ ਸੀ ਚਾਚਾ ਜੀ ਤੁਹਾਡੇ ਸਮਝਾਏ ਦਾ ਕੀ ਫਾਇਦਾ ਪੱਥਰ ਤੇ ਬੂੰਦ ਪਈ ਨਾ ਪਈ ਨਾਲੇ ਤੁਹਾਡੇ ਸਮਝਾਏ ਦਾ ਅਸਰ ਤੇ ਤਾਂ ਹੀ ਹੋਊ ਨਾ ਜੇ ਕਿਤੇ ਇਹਨਾਂ ਦੀਆਂ ਅੱਖਾਂ ਤੋਂ ਪੱਟੀ ਲਊ ਤੂੰ ਮੇਰੀ ਪੱਟੀ ਨੂੰ ਛੱਡ ਪਹਿਲਾਂ ਆਪਣੀ ਅੱਖਾਂ ਦਾ ਇਲਾਜ ਕਰ ਚਲੋ ਸੱਸ ਤਾਂ ਕਮੀਨੀ ਹੈ ਨੂੰ ਕਿਹੜੇ ਘੱਟ ਹੈ ਘੱਟ ਹੋਵੇ ਵੀ ਕਿਉਂ ਤੇਰੀ ਜੋ ਸਹੇਲੀ ਹੈ ਤੇਰੇ ਵਾਂਗੂ ਕਿਸਦੀ ਜਵਾਨ ਹੈ ਉਹਦੀ ਓਏ ਬਾਬਾ ਉਹਨਾਂ ਨੇ ਤਾਂ ਘਰੇ ਜਾ ਕੇ ਛਿੱਤਰੋ ਛਿੱਤਰੀ ਹੋਣਾ ਹੀ ਆ ਤੁਸੀਂ ਇੱਥੋਂ ਹੀ ਆਪਣੇ ਆਪਣੇ ਹੱਥਾਂ ਹੀ ਜੁੱਤੀਆਂ ਚੱਕਣ ਦੀ ਤਿਆਰੀ ਕਰੀ ਜਾਂਦੀ ਹੋ ਬਹੁਤੀਆਂ ਸਲਾਹਾਂ ਦੇਣ ਦੀ ਲੋੜ ਨਹੀਂ ਸਾਡੀ ਆਪਣੀ ਜੁੱਤੀ ਆ ਮੈਂ ਕਦੋਂ ਕਹਿੰਦਾ ਗੁਰਦੁਆਰਿਆਂ ਨੂੰ ਛੁੱਟੀ ਮੈਂ ਖਾਮ ਖਾ ਸਾਡੀ ਮਰਜ਼ੀ ਸਾਡੀ ਜੁੱਤੀ ਅਸੀਂ ਭਾਵੇਂ ਪੈਰਾਂ 'ਚ ਪਾਈਏ ਭਾਵੇਂ ਹੱਥਾਂ 'ਚ ਪਾਈਏ ਸਿਰ ਤੇ ਨਾ ਰੱਖ ਲਈ ਬਾਕੀ ਤਾਂ ਠੀਕ ਹੈ ਹੁਣ ਤੂੰ ਕੀ ਜੁੱਤੀ ਦਾ ਕਰਨ ਲੱਗੀ ਆ ਤੁਹਾਨੂੰ ਵਿਖਾਣ ਲੱਗੀ ਆ ਅੱਛਾ ਵੀ ਦਾਤਾ ਆ ਵੀ ਦਿਨ ਦੇਖਣੇ ਸੀ ਓਏ ਹੋਏ ਤੁਹਾਨੂੰ ਆਪਣੀ ਜੁੱਤੀ ਦਾ ਹਾਲ ਵਿਖਾਣ ਲੱਗੀ ਸੀ 3 ਮਹੀਨੇ ਹੋ ਗਏ ਮੇਰੀ ਜੁੱਤੀ ਟੁੱਟੀ ਨੂੰ ਕਿੰਨੀ ਵਾਰੀ ਕਹਿ ਲਿਆ ਤੁਹਾਡੇ ਜਵਾਈ ਨੂੰ ਪਰ ਉਹਤੇ ਕੋਈ ਅਸਰ ਨਹੀਂ ਉਹਨੇ ਨਹੀਂ ਲੈ ਕੇ ਦਿੱਤੀ ਮੈਨੂੰ ਨਵੀਂ ਜੁੱਤੀ ਉਹਦੇ 'ਚ ਹਿੰਮਤ ਹੀ ਨਹੀਂ ਇੰਨਾ ਡਰਦਾ ਆਪਣੀ ਮਾਂ ਤੋਂ ਬਸ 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 ਬੀਬਾ ਮੈਨੂੰ ਤਾਂ ਸਾਰਾ ਕੇਸ ਹੁਣ ਸਮਝ ਆਇਆ ਓਏ ਤੇਰੀ ਗੱਡੀ ਦਾ ਤਾਂ ਸਟੀਅਰਿੰਗ ਹੀ ਖਰਾਬ ਆ ਜਿਹੜਾ ਮਾਂ ਵੱਲ ਨੂੰ ਵੱਧ ਮੁੜਦਾ ਤੇਰੇ ਵੱਲ ਨੂੰ ਘੱਟ ਮੁੜਦਾ ਜਦੋਂ ਬੀਬਾ ਤੇਰਾ ਆਪਣਾ ਪੈਸਾ ਖੋਟਾ ਫਿਰ ਬਣਿਆਣੀ ਨੂੰ ਕਾਹਦਾ ਦੋਸ਼ ਬਸ ਸਮਝ ਗਿਆ ਅਸਲ ਵਿੱਚ ਕਸੂਰ ਉਹਦਾ ਨਹੀਂ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਨਾ ਪਰਾਹੁਣੇ ਨੂੰ ਝੁੱਡੂ ਬਣਾਇਆ ਹੋਇਆ ਕਿਉਂ ਝੁੱਡੂ ਨਹੀਂ ਤਾਂ ਹੋਰ ਕੀ ਆ ਜਿਹੜਾ ਜਿਹੜਾ ਦਰਵਾਜ਼ੇ ਖੜ੍ਹਨ ਤੇ ਲਾਇਆ ਹੋਇਆ ਉਹ ਵੀ ਕਾਕਾ ਆ ਕੇ ਚੱਕਿਆ ਉਹਨਾਂ ਚਾਚੇ ਮੈਂ ਜੁੱਤੀਆਂ ਲੈ ਕੇ ਆਇਆ ਸੀ ਬੇਟੇ ਘਰ 'ਚ ਪਹਿਲਾਂ ਹੀ ਮਾਹੌਲ ਹਰ ਵੇਲੇ ਜੁੱਤੀਓ ਜੁੱਤੀ ਹੋਇਆ ਰਹਿੰਦਾ ਉਲਟਾ ਤੂੰ ਹੋਰ ਚੱਕ ਲਿਆ ਉਹ ਕੱਲ੍ਹ ਨੀਲੂ ਦੀ ਜੁੱਤੀ ਟੁੱਟ ਗਈ ਨਾ ਇਸ ਕਰਕੇ ਮੈਂ ਨਵੀਆਂ ਲੈ ਕੇ ਆਇਆ ਸੀ ਜੁੱਤੀ ਇੱਕ ਟੁੱਟੀਆਂ ਚੱਕੀ 7 ਲਿਆ ਮੈਨੂੰ ਲੱਗਦਾ ਅੱਜ ਸ਼ੰਗਰਾਂਦ ਆ ਕਿਉਂ ਕਿਉਂਕਿ ਇਹਨੀਆਂ ਜੁੱਤੀਆਂ ਤਾਂ ਫਿਰ ਗੁਰਦੁਆਰੇ ਚੁੱਕੀਆਂ ਹੀ ਜਾ ਸਕਦੀਆਂ ਖਰੀਦੀਆਂ ਤਾਂ ਨਹੀਂ ਜਾ ਸਕਦੀਆਂ ਐਕਚੁਅਲੀ ਕੱਲ੍ਹ ਨੀਲੂ ਦਾ ਜਨਮ ਦਿਨ ਹੈ ਨਾ ਜੀ ਇਸ ਕਰਕੇ ਉਹਨੂੰ ਮੈਂ ਸਰਪ੍ਰਾਈਜ਼ ਦੇਣਾ ਚਾਹੁੰਦਾ ਬਈ ਪਹਿਲੀ ਵਾਰੀ ਦੇਖਿਆ ਜੁੱਤੀਆਂ ਦਾ ਸਰਪ੍ਰਾਈਜ਼ ਉਹ ਵੀ ਜਨਮ ਦਿਨ ਤੇ ਬਈ ਕੋਈ ਸਾਨੂੰ ਵੀ ਦੱਸੂਗਾ ਕਿਹਦਾ ਜਨਮ ਦਿਨ ਮਨਾਇਆ ਜਾ ਰਿਹਾ ਓਏ ਬਖਸ਼ੀ ਜੀ ਤੁਹਾਡੀ ਨੂੰਹ ਰਾਣੀ ਦਾ ਜਨਮ ਦਿਨ ਆ ਅੱਛਾ ਨੀਲੂ ਦਾ ਜਨਮ ਦਿਨ ਆਹੋ ਤੇ ਤੁਹਾਡਾ ਫਰਜ਼ੰਦ ਉਹਦੇ ਲਈ 7-7 ਜੁੱਤੀਆਂ ਖਰੀਦ ਕੇ ਲੈ ਕੇ ਆਇਆ ਸਰ ਫਿੱਟੇ ਮੂੰਹ ਤੇਰੇ ਹੈ ਕਦੇ ਜੁੱਤੀਆਂ ਹੀ ਲੱਭੀਆਂ ਜਨਮ ਦਿਨ ਤੇ ਗਿਫਟ ਦੇਣ ਲਈ ਨਾ ਡੈਡੀ ਜੀ ਤੁਹਾਨੂੰ ਕੀ ਪਤਾ ਤੁਸੀਂ ਮੰਮੀ ਜੀ ਲਈ ਕਦੇ ਖਰੀਦੀਆਂ ਹੋਣ ਤਾਂ ਤੁਹਾਨੂੰ ਪਤਾ ਹੋਵੇ ਨਾ ਤੇ ਖਰੀਦੀਆਂ ਕਿਉਂ ਨਹੀਂ ਇੱਕ ਵਾਰੀ ਇਹ ਵੀ ਤੇਰੀ ਮੰਮੀ ਲਈ ਬਾਜ਼ਾਰੋਂ ਜੁੱਤੀਆਂ ਲੈਣ ਗਏ ਸੀ ਫੇਰ ਇਹਨਾਂ ਨੂੰ ਵੇਖ ਕੇ ਜੁੱਤੀਆਂ ਆਪਸ ਵਿੱਚ ਗੱਲਾਂ ਕਰਨ ਲੱਗ ਪਈਆਂ ਭੈਣੇ ਚਾਵਲ ਜਿਹਾ ਬੰਦਾ ਕਿਤੇ ਸਾਨੂੰ ਹੀ ਨਾ ਇਹਦੇ ਨਾਲ ਤੋੜ ਦੇਣ ਬੜਾ ਮਜ਼ਾਕੀਆ ਸੁਭਾਅ ਤੁਹਾਡਾ ਚਾਚਾ ਜੀ ਫੇਰ ਚਾਚਾ ਜੀ ਓਏ ਭੁੱਲ ਗਏ ਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਆ ਯਾਦ ਆ ਯਾਦ ਆ ਇਹ ਮੈਂ ਕਿੱਦਾਂ ਭੁੱਲ ਸਕਦਾ ਪਰ ਮੈਨੂੰ ਸਮਝ ਨਹੀਂ ਆਈ ਨਹੀਂ ਕਿੱਦਾਂ ਭੁੱਲ ਗਿਆ ਕਿ ਕੱਲ ਨੀਲੂ ਦਾ ਜਨਮ ਦਿਨ ਪਰ ਵੇਖਿਓ ਆਪਾਂ ਨੀਲੂ ਦਾ ਜਨਮ ਦਿਨ ਐਸਾ ਬਣਾਵਾਂਗੇ ਕਿ ਅੱਜ ਤੱਕ ਕਿਸੇ ਨੇ ਇਹੋ ਜਿਹਾ ਜਨਮ ਦਿਨ ਬਣਾਇਆ ਹੀ ਨਹੀਂ ਹੋਊਗਾ ਭਾਈ ਵਾਹ ਮੇਰੇ ਘਰ ਵਿੱਚ ਮੇਰੀ ਆਗਿਆ ਤੋਂ ਬਿਨਾ ਕੌਣ ਜੰਮਣ ਦੀ ਕੋਸ਼ਿਸ਼ ਕਰ ਰਿਹਾ ਭੈਣ ਜੀ ਤੁਸੀਂ ਤਾਂ ਜਿਹੜੇ ਦੁੱਧ ਨੂੰ ਜਾਗ ਲਾਦੇ ਉਹਦਾ ਦਹੀਂ ਨਹੀਂ ਜੰਮਦਾ ਨੀਲੂ ਦੀ ਕੀ ਮਜਾਲਾ ਤੁਹਾਨੂੰ ਬਿਨਾ ਪੁੱਛੇ ਜੰਮ ਪਵੇ ਪਾਲੇ ਅੱਛਾ ਆਪਾਂ ਦੱਸ ਕੇ ਅੱਛਾ ਜਨਾਬ ਉਸਦੇ ਜਨਮ ਦਿਨ ਦੀ ਤਿਆਰੀ ਕਰ ਰਹੇ ਨੇ ਤੇ ਮੇਰਾ ਕਦੇ ਮਰਨ ਦਿਨ ਵੀ ਨਹੀਂ ਮਨਾਇਆ ਉਹ ਆਪਾਂ ਤਾਂ ਪਿਛਲੇ 30 ਸਾਲਾਂ ਤੋਂ ਤਿਆਰ ਬੈਠੇ ਆ ਪਰ ਪਤਾ ਨਹੀਂ ਰੱਬ ਕਿਹੜੇ ਰੰਗਾਂ ਚ ਰਾਜ ਕੰਨ ਖੋਲ ਕੇ ਸੁਣ ਲਓ ਖਬਰਦਾਰ ਜੇ ਨੀਲੂ ਦਾ ਜਨਮ ਦਿਨ ਮਨਾਇਆ ਇਸ ਘਰ ਵਿੱਚ ਸਭ ਤੋਂ ਪਹਿਲਾਂ ਮੇਰਾ ਜਨਮ ਦਿਨ ਮਨਾਇਆ ਜਾਏਗਾ ਫਿਰ ਕਿਸੇ ਹੋਰ ਦਾ ਪਰ ਸਰੋਜ ਜੀ ਇਹ ਤਾਂ ਹੀ ਮਨਾਇਆ ਜਾਊਗਾ ਨਾ ਜੇ ਸਾਨੂੰ ਪਤਾ ਹੋਊਗਾ ਕਿ ਮਹਾਨ ਹਸਤੀ ਦੇ ਧਰਤੀ ਤੇ ਚਰਨ ਕਦੋਂ ਪਾਏ ਕਿਉਂ ਪਤਾ ਕਿਉਂ ਨਹੀਂ ਦੱਸਦੇ ਤਾਂ ਹੁੰਦੇ ਆ ਵੀ ਦੁਸ਼ਹਿਰੇ ਵਾਲੇ ਦਿਨ ਜੰਮੀ ਸੀ ਆਹੋ ਜੀ ਇਦਾਂ ਦੀ ਰਾਵਣ ਬੁੱਧੀ ਦੁਸ਼ਹਿਰੇ ਵਾਲੇ ਦਿਨ ਹੀ ਪ੍ਰਗਟ ਹੋ ਸਕਦੀ ਆ ਮੇਰੇ ਕਹਿਣ ਦਾ ਮਤਲਬ ਦੁਸ਼ਹਿਰੇ ਦਾ ਕੀ ਆ ਕਦੇ ਸਤੰਬਰ ਚ ਆ ਜਾਂਦਾ ਕਦੇ ਅਕਤੂਬਰ ਚ ਆ ਜਾਂਦਾ ਇਹਦਾ ਕੋਈ ਪੱਕਾ ਪਤਾ ਥੋੜਾ ਤੁਸੀਂ ਮੈਨੂੰ ਐਗਜ਼ੈਕਟ ਦੱਸੋ ਟਾਈਮ ਕਿ ਕਦੋਂ ਜੰਮੇ ਸੀ ਹਾਂ ਹਾਂ ਬੇਬੇ ਜੀ ਕਹਿੰਦੇ ਹੁੰਦੇ ਸੀ ਉਦੋਂ ਝਾਕੀਆਂ ਨਿਕਲਦੀਆਂ ਸੀ ਇਹ ਤਾਂ ਜੱਸਣ ਵਾਲੀ ਕਿਹੜੀ ਗੱਲ ਆ ਵਾਕਈ ਰੋਣ ਵਾਲੀ ਗੱਲ ਆ ਬਈ ਚਤਰ ਸਿੰਘ ਜੀ ਹਾਸੇ ਤਾਂ ਹੁਣ ਪੈਣਗੇ ਨੀਲੂ ਦੇ ਜਨਮ ਦਿਨ ਤੇ ਚਾਹ
ਕੋਲ ਹੈ ਦੇਸੀ ਨੁਸਖਾ ਨੀਲੂ ਤੋਂ ਅਜ਼ਮਾ ਲੈ ਬਈ ਪੰਜ ਚਾਰ ਨੇ ਮੰਤਰ ਐਸੇ ਪੰਜ ਚਾਰ ਨੇ ਮੰਤਰ ਐਸੇ ਪਹਿਲਾ ਉਹ ਧਿਆ ਲਈ ਦੇਸੀ ਕੁੜੀ ਬਰੀਕ ਕੁੱਟ ਕੇ ਪਾਣੀ ਦੇ ਵਿੱਚ ਪਾ ਲਈ ਚਾਹੇ ਫਿਰ ਸੱਸ ਕੁੱਟ ਲਈ ਨਾਲੇ ਸਾਰੇ ਲਾਂਬੇ ਲਾ ਲਈ ਚਾਹੇ ਫਿਰ ਸੱਸ ਕੁੱਟ ਲਈ ਸਾਰੇ ਲਾਂਬੇ ਲਾ ਲਈ ਚਾਹੇ ਫਿਰ ਸੱਸ ਕੁੱਟ ਲਈ ਹੈ ਮੇਰੀ ਪਲਨਾ ਸਹਾਂ ਜਦਾਈ ਬਈ ਹਰ ਘਰ ਦੇ ਵਿੱਚ ਇਹੋ ਮਸਲਾ ਮੇਰੇ ਬੇਲੀਓ ਹਰ ਘਰ ਦੇ ਵਿੱਚ ਇਹੋ ਮਸਲਾ ਨਿੱਤ ਹੈ ਹੁੰਦੀ ਲੜਾਈ ਕੌਣ ਹੈ ਤਗੜਾ ਕੌਣ ਹੈ ਮਾੜਾ ਕਦੇ ਨਾ ਟੈਨਸ਼ਨ ਪਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਮੇਰੇ ਵੱਲੋਂ ਵਧਾਈ ਜਨਮ ਦਿਨ ਨੀਲੂ ਦਾ ਓਏ ਕਾਕਾ ਤੇਰੀ ਡਿਊਟੀ ਦਾ ਗੇਟ ਖੋਲਣ ਤੇ ਹੁੰਦੀ ਆ ਤੂੰ ਉਪਰੋਂ ਕਿਤੋਂ ਤੁਰਿਆ ਆ ਰਿਹਾ ਚਤਰ ਸਿੰਘ ਜੀ ਛੱਡੋ ਤੁਸੀਂ ਧੀਰੇ ਨੂੰ ਪਰ ਫੰਕਸ਼ਨ ਦਾ ਮਜ਼ਾ ਆ ਗਿਆ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਬੋਲੀਆਂ ਬਖਸ਼ੀ ਜੀ ਕਾਹਦੀਆਂ ਬੋਲੀਆਂ ਐਵੇਂ ਲੋਕਾਂ ਸਾਹਮਣੇ ਘਰ ਦੀਆਂ ਗੱਲਾਂ ਹੀ ਫੋਲੀਆਂ ਜਿਹਨੂੰ ਨਹੀਂ ਵੀ ਪਤਾ ਸੀ ਉਹਨੂੰ ਵੀ ਦਿਖਾਤਾ ਤੁਹਾਡੇ ਘਰ 'ਚ ਕਿੰਨਾ ਕੁ ਤਫਾਕ ਆ ਮੈਨੂੰ ਕੋਈ ਸ਼ੌਕ ਨਹੀਂ ਸੀ ਉਹਦੇ ਨਾਲ ਮੇਰੇ ਮੇਰੀ ਹੋਣ ਦਾ ਸ਼ੁਰੂਆਤ ਥੋੜੀ ਲਾੜੀ ਨੇ ਕੀਤੀ ਸੀ ਜਿਹੜੀ ਮੈਨੂੰ ਦੇਸੀ ਬਿੱਲੀ ਦੱਸੀ ਸੀ ਲੋ ਕਰ ਲੋ ਗੱਲ ਉਹ ਮੋਟੇ ਦਿਮਾਗ ਦੇ ਮਾਲਕੋ ਮੈਂ ਦੇਸੀ ਬਿੱਲੀ ਤੁਹਾਨੂੰ ਨਹੀਂ ਬਲਕਿ ਆਪਣੇ ਆਪ ਨੂੰ ਕਿਹਾ ਸੀ ਹਾਏ ਓ ਮੇਰੇ ਰੱਬਾ ਮੈਂ ਤੰਗ ਆ ਗਿਆ ਇਹਨਾਂ ਦੀ ਰੋਜ਼ ਦੀ ਮਿਉਂ ਮਿਉਂ ਤੋਂ ਚਾਚਾ ਜੀ ਤੁਸੀਂ ਹੋਈ ਅੱਜ ਇਹਨਾਂ ਬਿੱਲੀਆਂ ਦਾ ਫੈਸਲਾ ਕਰਾਓ ਕਿ ਚਾਹੁੰਦੀਆਂ ਕੀ ਚੁੱਪ ਕਰਕੇ ਬਹਿ ਜਾਵੇ ਬਲੂੜਿਆ ਜਿਹਾ ਕਿੱਥੋਂ ਭਾਰੇ ਬਿੱਲੀਆਂ ਦੇ ਪੈਸੇ ਕਰਾਉਣਾ ਬੰਦਰ ਸਿਰੋ ਜ਼ਰਾ ਤਹਿਜ਼ੀਬ ਨਾਲ ਗੱਲ ਕਰੋ ਅੱਜ ਪਤਾ ਚੱਲਿਆ ਕਿ ਧੀਆਂ ਜੰਮਦੀਆਂ ਨੇ ਤਾਂ ਰੁੱਖ ਕਿਉਂ ਡੋਲਦੇ ਨੇ ਸਿਰਾਂ ਤੋਂ ਪੱਗਾਂ ਲੈ ਕੇ ਪੈਰਾਂ 'ਚ ਕਿਉਂ ਚਲੀਆਂ ਜਾਂਦੀਆਂ ਨੇ ਮਾਪਿਆਂ ਦੇ ਹਾਸੇ ਕਿਉਂ ਮੁੱਕ ਜਾਂਦੇ ਨੇ ਇਹ ਮੇਰਿਆ ਰੱਬਾ ਜੇ ਧੀਆਂ ਦੇਣੀਆਂ ਨੇ ਤਾਂ ਨਾਲ ਚੰਗੇ ਲੇਖ ਵੀ ਦੇ ਨਹੀਂ ਤਾਂ ਮੌਤ ਦੇ ਦੇ ਬਖਸ਼ੀ ਜੀ ਜੇ ਅੱਜ ਮੈਨੂੰ ਨੀਲੂ ਦਾ ਘਰ ਵਸਾਉਣ ਵਿੱਚ ਬਾਂਦਰ ਵੀ ਕਹਾਉਣਾ ਪੈ ਜਾਵੇ ਤਾਂ ਮੈਨੂੰ ਇਹਦੇ ਵਿੱਚ ਕੋਈ ਹਿਚਕਚਾਹਟ ਨਹੀਂ ਪਰ ਕੁੜਮਨੀ ਸਾਹਿਬਾ ਇਹ ਉਹ ਬਾਂਦਰ ਨਹੀਂ ਜੋ ਬਚਪਨ 'ਚ ਸੁਣਦੇ ਸੀ ਕਿ ਦੋ ਬਿੱਲੀਆਂ ਦੇ ਫੈਸਲੇ ਕਰਾਉਣਗੇ ਉਹਨਾਂ ਦੀ ਰੋਟੀ ਛੱਕ ਗਿਆ ਬਲਕਿ ਇਹ ਉਹ ਬਾਂਦਰ ਆ ਜੋ ਕੁੜੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦਾ ਆ ਜੂਸ ਪੀ ਲੈਂਦਾ ਨੀਲੂ ਪਹਿਲਾਂ ਜੂਸ ਹੈ ਦੋਵੇਂ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਇੱਕ ਬਰਾਬਰ ਹੈ ਨਾ ਇਹ ਪਹਾੜਾ ਹੋਰ ਕਿੰਨੀ ਵਾਰੀ ਸੁਣਾਉਣਾ ਜਿੰਨੀ ਕੁ ਦੇਰ ਭੈਣ ਜੀ ਤੁਹਾਨੂੰ ਸਮਝ ਨਹੀਂ ਆਉਂਦੀ ਚਾਚਾ ਜੀ ਜੂਸ ਜੂਸ ਨੂੰ ਮਾਰੋ ਗੋਲੀ ਆਪਾਂ ਚੱਲ ਕੇ ਗਲਾਸੀ ਖੜਕਾਉਂਦੇ ਆ ਨੀਲੂ ਤੂੰ ਸਲਾਦ ਕੱਟ ਕੇ ਲਿਆ ਅਸੀਂ ਤੇਰੇ ਕਮਰੇ 'ਚ ਮਹਿਫਲ ਲਾਉਂਦੇ ਆ ਬਖਸ਼ੀ ਜੀ ਜਿੱਧਰ ਨੂੰ ਵੀ ਨਜ਼ਰ ਘੁਮਾਈਏ ਹਰ ਥਾਂ ਇਹੋ ਯੱਬ ਕਿਤੇ ਹੈ ਬਹੁਤੀ ਕਿਤੇ ਹੈ ਥੋੜੀ ਹਰ ਥਾਂ ਇਹੋ ਅੱਗ ਔਰਤ ਹੈ ਔਰਤ ਦੀ ਵੈਰੀ ਸੱਚ ਕਹਿੰਦਾ ਏ ਜੱਗ ਨੋ ਸੱਸ ਦਾ ਏ ਐਸਾ ਰਿਸ਼ਤਾ ਜਿਹਨੂੰ ਸਮਝ ਨਾ ਸਕਿਆ ਰੱਬ ਹੁਣ ਮੇਰੇ ਕਮਰੇ 'ਚ ਪਤਾ ਨੀ ਕਦੋਂ ਤੱਕ ਗਾਹ ਪਾਉਣਗੇ ਮੈਂ ਕਿੱਥੇ ਸੌਂਗੀ ਇੱਥੇ ਸੌਂਜਾ ਡਰਾਇੰਗ ਰੂਮ 'ਚ ਡਰਾਇੰਗ ਰੂਮ 'ਚ ਕਾਰਪੈਟ ਤੇ ਕੀ ਗੱਲ ਮੈਂ ਨੌਕਰਾਣੀ ਆ ਤਾਂ ਮਹਾਰਾਣੀ ਜੀ ਮੇਰੇ ਬੈਡਰੂਮ 'ਚ ਸੌਂਜੋ ਤੁਹਾਡੇ ਨਾਲ ਤੁਹਾਡੇ ਬੈਡਰੂਮ 'ਚ ਕਦੀ ਵੀ ਨਹੀਂ ਕਿਉਂ ਕੁੜੇ ਮੇਰੇ ਕੀ ਖੁੱਕ ਪਈ ਹੈ ਦੌਰੇ ਪੈਂਦੇ ਨੇ ਕੀ ਪਤਾ ਪੈਂਦੇ ਹੀ ਹੁਣ ਮੈਨੂੰ ਕੀ ਜਿੱਥੇ ਮਰਜ਼ੀ ਮਾਰ ਮੈਂ ਤਾਂ ਕਹਿੰਦੀ ਹਾਂ ਸੌਂ ਹਾਏ ਮੰਮੀ ਜੀ ਵੀ ਚਲੇ ਗਏ ਮੈਂ ਤਾਂ ਨਹੀਂ ਸੌਂਦੀ ਡਰਾਇੰਗ ਰੂਮ 'ਚ ਇਕੱਲੀ ਮੰਮੀ ਜੀ ਸੋ ਜਾਣਗੇ ਨਾ ਤਾਂ ਚੁੱਪ ਕਰਕੇ ਉਹਨਾਂ ਕੋਲ ਜਾ ਕੇ ਸੋ ਜੂੰਗੀ ਇਹ ਠੀਕ ਹੈ ਸਾਰੀ ਉਮਰ ਆਪਸ ਬੜੀ ਨੀ ਹੁਣ ਕਿਵੇਂ ਇੱਕ ਦੂਜੇ ਨਾਲ ਫਸ ਕੇ ਪਈਆਂ ਜਿੱਦਾਂ ਬੂਟਾਂ ਵਾਲੇ ਡੱਬੇ 'ਚ ਬੂਟ ਪਏ ਹੁੰਦੇ ਆ ਪਰ ਹੁਣ ਮੈਂ ਕਿੱਥੇ ਸੌਣਾ ਚਲੋ ਮੈਂ ਧੀਰਜ ਨਾਲ ਸੌ ਜਾਂਦਾ ਹਾਂ
ਇੱਧਰ ਸੱਸ ਨੂੰ ਸੁੱਤੀਆਂ ਪਈਆਂ ਨੇ, ਇੱਧਰ ਪਿਓ ਪੁੱਤ ਸੁੱਤੇ ਪਏ ਨੇ, ਵੱਡੇ ਸ਼ਹਿਰੀਏ ਅਜੇ ਤੱਕ ਸਾਲਾ ਸੌਣ ਦਾ ਚੱਜ ਨਹੀਂ ਆਇਆ, ਪਰ ਤੂੰ ਕਿੱਥੇ ਸੋਏਗਾ? ਅਜੇ ਚਤਰਿਆ ਚਿੰਤਾ ਨਾ ਕਰ, ਡਾਬਰ ਜਾਈਦਾ ਭੱਲਾ ਜਿਹੇ ਜਿਹੇ ਦੋ ਇਹੋ ਜਿਹਾ ਕੱਲਾ। ਆਠਾਂ ਜਿਹੀਆਂ ਬਣੀਆਂ ਪਈਆਂ ਨੇ। ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਨਾਨੀਆਂ ਸੌਣ ਤੋਂ ਪਹਿਲਾਂ ਮਰਮਲ ਲਿਪਸਟਿਕ ਲਾ ਕੇ ਕਿਉਂ ਪੈਂਦੀਆਂ? ਬਸ ਕਿੱਧਰੋਂ ਸ਼ੁਰੂ ਹੋਵਾਂ, ਖਬਰਦਾਰ ਜੇ ਚੂੰ ਚਾਂ ਵੀ ਕੀਤੀ, ਚੁੱਪ ਕਰਕੇ ਸੇਫ ਦੀਆਂ ਚਾਬੀਆਂ ਮੇਰੇ ਹਵਾਲੇ ਕਰ ਦੇ, ਵਰਨਾ ਗੋਲੀ ਤੇਰੇ ਭੇਜਿਓਂ ਪਾਰ ਹੋਏਗੀ ਸੋਹਣੀਏ। ਡੋਂਟ ਡਿਸਟਰਬ ਦੀ ਓਲਡ ਲੇਡੀ। ਖਬਰਦਾਰ ਜੀ, ਮੇਰੀ ਧੀ ਨੂੰ ਕੁਛ ਕਿਹਾ? ਮੈਨੂੰ ਤਾਂ ਚਾਬੀਆਂ ਚਾਹੀਦੀਆਂ ਨੇ, ਮੈਂ ਜੀ ਤੇਰੀ ਕੁੜੀ ਤੋਂ ਮਖਾਣੇ ਲੈਣੇ ਆ, ਤਾਂ ਡੋਂਟ ਮੂਵ ਪਲੀਜ਼, ਮੈਂ ਰਿਕੁਐਸਟ ਕੀਤੀ ਆ। ਸੋਨਾ ਚਾਂਦੀ ਤਾਂ ਮੈਂ ਬਾਅਦ ਚ ਚੱਕੂ ਸੋਹਣੀਏ, ਅੱਜ ਪਹਿਲਾਂ ਮੈਂ ਤੇਰੀ ਬੁੜੀ ਚੱਕੂ ਜਿਹਨੇ ਮੇਰੇ ਨਾਲ ਚੀਟਿੰਗ ਕੀਤੀ ਆ। ਚੋਰ ਜੀ, ਚੋਰ ਜੀ, ਚੋਰ ਜੀ, ਨਹੀਂ, ਤੁਸੀਂ ਗੋਲੀ ਮਾਰਨੀ ਹੈ ਤਾਂ ਮੈਨੂੰ ਮਾਰੋ, ਇਹ ਮੇਰੀ ਮਾਂ, ਇਹਨੂੰ ਗੋਲੀ ਨਹੀਂ ਮਾਰਨੀ। ਚੋਰ ਜੀ, ਨਹੀਂ ਚੋਰ ਜੀ, ਮੇਰੀ ਧੀ ਨੂੰ ਗੋਲੀ ਨਹੀਂ ਮਾਰਨੀ, ਮੈਨੂੰ ਮਾਰੋ, ਮੈਨੂੰ। ਨਹੀਂ ਮੰਮੀ ਜੀ, ਤੁਸੀਂ ਚੁੱਪ ਰਹੋ, ਚੋਰ ਜੀ ਤੁਸੀਂ ਗੋਲੀ ਮੈਨੂੰ ਮਾਰੋ। ਨਹੀਂ ਬੁੱਧ, ਤੂੰ ਚੁੱਪ ਰਹਿ, ਮੇਰੀ ਧੀ ਨੂੰ ਗੋਲੀ ਨਹੀਂ ਮਾਰਨੀ, ਮੈਨੂੰ ਮਾਰੋ। ਮੈਂ ਇੱਥੇ ਤੁਹਾਡਾ ਇਮੋਸ਼ਨਲ ਡਰਾਮਾ ਦੇਖਣ ਨਹੀਂ ਆਇਆ, ਬਲਕਿ ਇੱਥੇ ਮੈਂ ਸਿਰਫ ਚੋਰੀ ਕਰਨ ਆਇਆ। ਇਹ ਧੌਣ ਤੇ ਗੋਡਾ ਮੈਂ ਫੇਰਦੀ ਆ, ਦੇਖਦੇ ਆ ਕਿਵੇਂ ਬੁੜੀ ਨੂੰ ਚੱਕ ਕੇ ਲੈ ਕੇ ਜਾਂਦਾ ਹੈ, ਤੇਰਾ ਤੁਸੀਂ ਇਹਨੂੰ ਥੱਲੇ ਨਾ ਚੱਲੋ। ਇੱਕ ਮਿੰਟ, ਪੁੱਤ ਤੂੰ ਪੁਲਿਸ ਨੂੰ ਫੋਨ ਕਰਕੇ ਬੁਲਾ, ਤੇ ਮੈਂ ਉਹ ਤੱਕ ਲਾਉਣੀ ਆਪਣੇ ਚਾ। ਪੁਲਿਸ ਨੂੰ ਡੱਬ ਲਾਇਓ, ਕਿਉਂਕਿ ਠੂਹੇ ਦਾ ਡੰਗਿਆ ਤੇ ਚਤਰੇ ਦਾ ਚੰਡਿਆ ਨਹੀਂ, ਬਲਕਿ ਪੁਲਿਸ ਦਾ ਘੋਟਾ ਤੇ ਕੁੜਮਣੀ ਦਾ ਗੋਡਾ ਇੱਕ ਬਰਾਬਰ ਆ। ਭਰਾ ਜੀ ਤੁਸੀਂ, ਚਾਚੇ ਤੁਸੀਂ ਕਿਹੜੇ ਕੰਮ ਚ ਪੈ ਗਏ? ਓਏ ਕਾਹਦਾ ਯਾਰ, ਮੈਂ ਤਾਂ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਸੱਸ ਨੂੰ ਇੱਕ ਦੂਜੇ ਨਾਲ ਲੜਾਈ ਦਾ ਤਾਂ ਸਿਰਫ ਡਰਾਮਾ ਕਰਦੀਆਂ ਸੀ, ਅਸਲ ਚ ਇਹ ਅੰਦਰੋਂ ਇੱਕ ਦੂਜੇ ਤੇ ਜਾਨ ਵਾਰਦੀਆਂ ਨੇ, ਤੇ ਅੱਜ ਇਹ ਸਾਰਾ ਕੁਝ ਮੈਂ ਆਪਣੇ ਅੱਖੀ ਵੇਖ ਲਿਆ। ਅੱਛਾ, ਤੁਸੀਂ ਅੱਜ ਇਹ ਸਿੱਧ ਕਰਨ ਲਈ ਇੰਨੀ ਗੁੱਟ ਖਾਧੀ ਆ? ਓਏ ਬਖਸ਼ੀ ਜੀ, ਜਿਹੜੀ ਗੱਡੀ ਕੋਈ ਜ਼ਿਆਦਾ ਹੀ ਖਰਾਬ ਹੋਵੇ ਉਹਨੂੰ ਠੀਕ ਕਰਨ ਲਈ ਚਤਰੇ ਵਰਗੇ ਕਾਰੀਗਰ ਨੂੰ ਵੀ ਹੱਥ ਮੂੰਹ ਕਾਲੇ ਕਰਨੇ ਪੈਂਦੇ ਆ, ਪਰ ਧੰਨ ਜਿਗਰੇ ਤੁਹਾਡੇ ਜਿਹੜੇ ਨਿੱਤ ਖਾਨੇ ਉਹ ਗੋਡੇ, ਮੇਰੀ ਤਾਂ ਇੱਕ ਨੇ ਬਸ ਕਰਾਤੀ। ਭਰਾ ਜੀ, ਜੇ ਇੰਨਾ ਕੁ ਗੋਡਾ ਨਾ ਫੇਰਦੀ ਤਾਂ ਤੁਸੀਂ ਮੰਨਣਾ ਸੀ, ਜੇ ਨੂੰ ਸੇਰ ਹੈ ਤਾਂ ਸੱਸ ਵੀ ਸਵਾ ਸੇਰ ਹੈ। ਓਏ ਭੈਣ ਜੀ, ਨੂੰ ਸੇਰ ਤੇ ਸੱਸ ਸਵਾ ਸੇਰ ਵਾਲੀ ਗੱਲ ਹੁਣ ਦਿਮਾਗੋਂ ਕੱਢਣੀ ਪੈਣੀ ਆ। ਜੇ ਗ੍ਰਿਸਤੀ ਦੀ ਗੱਡੀ ਰੈਲੀ ਚਲਾਉਣੀ ਚਾਹੁੰਦੇ ਹੋ ਤਾਂ ਦੁਨੀਆ ਦੀ ਹਰ ਇੱਕ ਸੱਸ ਨੂੰ ਮੈਂਟਲੀ ਪ੍ਰਿਪੇਅਰ ਹੋਣਾ ਪੈਣਾ, ਯਾਨੀ ਕਿ ਮਾਨਸਿਕ ਤੌਰ ਤੇ ਤਿਆਰ ਹੋਣਾ ਪੈਣਾ ਕਿ ਅੱਜ ਜੇ ਮੈਂ ਘਰ ਦੇ ਵਿੱਚ ਆਪਣੀ ਸੱਸ ਦੀ ਥਾਂ ਲਈ ਆ ਤਾਂ ਕੱਲ ਨੂੰ ਮੇਰੀ ਨੂੰਹ ਨੇ ਆ ਕੇ ਮੇਰਾ ਆਸਣ ਗ੍ਰਹਿਣ ਕਰਨਾ, ਯਾਨੀ ਕਿ ਉੱਤਰ ਕਾਟ ਉਹ ਮੈਂ ਚੜਾ, ਹੁਣ ਮੇਰੀ ਵਾਰੀ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਮਾਂ ਨੂੰ ਭੁੱਲ ਕੇ ਰੰਨ ਦੇ ਮਰੀਦ ਬਣ ਜਾਓ। ਕੀ ਕਹਿ ਰਿਹਾ ਸੀ? ਮੈਂ ਨੀਲੂ ਦਾ, ਨੀਲੂ ਮੇਰੀ ਜਾਣੇ ਕੁੱਲ ਲੁਕਾਈ। ਮੈਂ ਇਹ ਨਹੀਂ ਕਹਿੰਦਾ ਕਿ ਵਾਈਫ ਨੂੰ ਤਰਕਾਰੋ, ਵਾਈਫ ਦਾ ਸਤਿਕਾਰ ਕਰੋ, ਉਹਨੂੰ ਪਿਆਰ ਕਰੋ, ਉਹਦਾ ਆਦਰ ਕਰੋ, ਘਰ ਵਾਲੀ ਦਾ ਘਰ ਵਾਲਿਓ, ਪਰ ਇਹ ਨਾ ਭੁੱਲੋ ਕਿ ਮਾਂ ਹੁੰਦੀ ਹੈ ਮਾਂ, ਉਹ ਰੰਨਾ ਵਾਲਿਓ। ਆਏ ਜਿਉਂਦੇ ਵਸਦੇ ਰਹੋ। ਚਾਚਾ ਜੀ, ਜਾਂਦੇ ਜਾਂਦੇ ਇਹ ਤਾਂ ਦੱਸ ਜਾਓ ਕਿ ਦੋ ਬਿੱਲੀਆਂ 'ਚ ਇਸ ਬਾਂਦਰ ਦਾ ਦੁਮ ਛੱਲਾ ਕੀ ਹੈ, ਮਤਲਬ ਕਿ ਨਿਚੋੜ ਕੀ ਹੈ?
ਨੀਲੂ 100 ਹੱਥ ਰੱਸਾ ਸਿਰੇ ਤੇ ਗੰਢ। ਮਾਫੀ ਇੱਕ ਇਦਾਂ ਦਾ ਸ਼ਬਦ ਹੈ ਜਿਹੜਾ ਨੋਹ ਦਾ ਸਹੁਰੇ ਘਰ ਪੈਰ ਜਮਾਉਣ ਦੇ ਵਿੱਚ ਬੜਾ ਸਹਾਈ ਸਿੱਧ ਹੁੰਦਾ। ਮਤਲਬ ਇਹ ਆ ਨੀਲੂ, ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਵੀ ਜੇ ਇਸ ਘਰ ਦੇ ਵਿੱਚ ਵਸਣਾ ਤੇ ਕਸੂਰ ਭਾਵੇਂ ਕਿਸੇ ਦਾ ਹੋਵੇ, ਮਾਫੀ ਤੈਂ ਮੰਗਣੀ ਆ। ਸੱਸ ਸਹੁਰਾ ਚਾਹੇ ਆਪਸ ਵਿੱਚ ਨਿੱਤ ਕਾਟੋ ਕਲੇਸ਼ ਹੋਣ, ਸੱਸ ਸਹੁਰੇ ਦੀ ਦਾੜੀ ਪੱਟੇ, ਸਹੁਰਾ ਸੱਸ ਦੀ ਗੁੱਤ ਪੱਟੇ, ਪੁੱਤ ਮਾਫੀ ਤੈਂ ਮੰਗਣੀ। ਬਿੱਲੀ ਦੁੱਧ ਛੱਕ ਜੇ, ਕੱਟਾ ਬਾਣ ਚੱਬ ਜੇ, ਮੱਝ ਦੁੱਧੋਂ ਭੱਜ ਜੇ, ਪੁੱਤ ਮਾਫੀ ਤੈਂ ਮੰਗਣੀ ਆ। ਕਣਕ ਧੋ ਕੇ ਛੱਟ ਕੇ ਪੀੜ ਬਣਾ ਕੇ ਕੋਠੇ ਸੁੱਕਣੀ ਪਾਈ ਹੋਵੇ, ਆ ਕੇ ਜਨੌਰ ਛੱਕ ਜੇ, ਫਿਰ ਵੀ ਮਾਫੀ ਤੈਂ ਮੰਗਣੀ। ਇੱਥੇ ਤੱਕ ਤੇਰੀ ਗਿੱਠ ਦੀ ਲੁਤਰੋ, ਸੱਸ ਭਾਵੇਂ ਕੈਂਚੀ ਨਾਲ ਕੱਟ ਕੇ ਪਰੇ ਸੁੱਟ ਦੇਵੇ, ਫਿਰ ਵੀ ਮਾਫੀ ਤੈਂ ਮੰਗਣੀ। ਪਰ ਚਾਚਾ ਜੀ, ਜੇ ਮੰਮੀ ਜੀ ਮੇਰੀ ਜੀਭ ਹੀ ਕੱਟ ਦੇਣਗੇ, ਫਿਰ ਮੈਂ ਮਾਫੀ ਕਿਵੇਂ ਮੰਗੂੰਗੀ? ਓਏ ਪੁੱਤ, ਜੇ ਇਸ ਘਰ ਦੇ ਵਿੱਚ ਵਸਣਾ, ਮਾਫੀ ਤਾਂ ਮੰਗਣੀ ਪੈਣੀ ਆ, ਚਾਹੇ ਅੜੂ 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 ਕਰਕੇ ਮੰਗੀ। ਸੋ ਕਿਹੜੇ ਘਰ ਵਿੱਚ ਹੈ ਨੀਲੂ ਸੱਸ ਦੀ ਤਕਰਾਰ, ਬਈ ਤਾਨੇ ਮੇਣੇ ਨੋਕ ਝੋਕਤਾ, ਬਈ ਤਾਨੇ ਮੇਣੇ ਨੋਕ ਝੋਕਤਾ, ਚੱਲਦੇ ਵਿੱਚ ਸੰਸਾਰ, ਤਕਰਾਰ ਵੀ ਉਸੇ ਨਾਲ ਹੈ ਹੁੰਦੀ, ਹੋ ਮੇਰੇ ਖਾਣੀਓ, ਤਕਰਾਰ ਵੀ ਉਸੇ ਨਾਲ ਹੈ ਹੁੰਦੀ, ਜਿਸ ਨਾਲ ਹੋਵੇ ਪਿਆਰ, ਛੋਟਿਆਂ ਨਾਲ ਪਿਆਰ ਕਰੋ ਤੇ ਵੱਡਿਆਂ ਦਾ ਸਤਿਕਾਰ, ਚਾਚਾ ਸੁਖ ਮੰਗਦਾ ਸਦਾ ਵਸਦਾ ਰਹੇ ਪਰਿਵਾਰ, ਚਾਚਾ ਸੁਖ ਮੰਗਦਾ ਵਸਦਾ ਰਹੇ ਪਰਿਵਾਰ, ਚਾਚਾ ਸੁਖ ਮੰਗਦਾ। ਓ ਮੈਂ ਮਸਾ ਮਸਾ ਬਿਨਾਂ ਭੱਜਣ ਨੱਠਣ ਤੋਂ ਆ ਸਿਹਤ ਬਣਾਈ ਸੀ, ਪਰ ਤੂੰ ਮੇਰੀ ਸਿਹਤ ਦਾ ਦੁਸ਼ਮਣ ਕਿਉਂ ਬਣਿਆ, ਕਿਉਂ ਬਣਿਆ, ਕਿਉਂ ਬਣਿਆ? ਪਾਸਾ ਟੋਏ ਸਾਲਾ ਬੰਦਾ ਨਜਰਾ ਨਾ ਬਲੈਟੀ ਕਰ ਖਾਨਾ। ਬਾਈ ਗੱਲ ਤੇ ਹੋ ਗਈ, ਮਾਫ ਕਰ ਦੋ। ਓਏ ਤੂੰ ਕੋਈ ਚੇਨੀ ਨੀ ਚੁਰਾਈ, ਬੰਦਾ ਮਾਰਿਆ ਮੱਖਣਾ, ਬੰਦਾ ਕੁੜੀ ਕੁੜੀ ਮਾਰੀ ਹੈ। ਸਿੱਧੀ ਤੇਰਾ ਦੱਸ ਦੇ, ਹੀਰੇ ਕਿੱਥੇ ਹੈ ਦੱਸ ਦੇ। ਹੀਰੇ ਬਾਈ, ਹੀਰੇ ਬਾਈ ਬੇਬੋ ਕੋਲ ਆ ਬਾਈ। ਬੇਬੋ ਕੋਲ? ਪਰ ਉਹ ਤਾਂ ਤੂੰ ਮਾਰ ਦਿੱਤੀ। ਉਹ ਤਾਂ ਬਾਈ ਪਿਆਰ ਪਿਆਰ ਚ ਮਰ ਗਈ ਬਾਈ, ਪਿਆਰ ਪਿਆਰ ਚ ਮਰ ਗਈ। ਪਿਆਰ ਪਿਆਰ ਚ ਮਰ ਗਈ? ਲਾਸ਼ ਕਿੱਥੇ ਹੈ, ਲਾਸ਼ ਕਿੱਥੇ ਹੈ? ਲਾਸ਼ ਲਾਸ਼ ਬਾਈ, ਉਹ ਤਾਂ ਬਾਈ 115 ਨੰਬਰ ਰੂਮ ਚ। ਲੈ ਫਿਰ ਹੁਣ ਤੂੰ ਵੀ ਮਰਨ ਲਈ ਤਿਆਰ ਹੋ ਜਾ, ਤੇ ਤੁਸੀਂ ਵੀ ਫਸਣ ਲਈ ਤਿਆਰ ਹੋ ਜਾਓ। ਕਿਉਂ? ਜੇ ਮਰ ਗਿਆ ਤੁਹਾਨੂੰ ਜੇਲ੍ਹ ਹੋ ਜਾਓ, ਮੇਰਾ ਕੀ ਬਣੂ? ਮੇਰਾ ਕੀ ਬਣੂ? ਬਿਨਾਂ ਤਰਾ ਤੋਂ ਦੁਲੀ ਤਲਾਉ ਦੇ ਤਾਂ ਫਤੋ ਦੇ ਫਤੋ ਦੇ। ਓਏ ਸੱਲਾ ਸਰ, ਤੇਰੇ ਪਿਓ ਦੇ ਵਿੱਚ ਹੀ ਹੁੰਦਾ ਮੂਰਖਾ। ਇੱਕ ਵਾਰੀ ਮਾਫ ਕਰ ਦੋ, ਮੇਰੀ ਗਲਤੀ ਹੋ ਗਈ। ਓਏ ਸਾਡੀ ਤਾਂ ਕਦੇ ਮਾਸਟਰ ਨੇ ਫੀਸ ਵੀ ਮਾਫ ਨਹੀਂ ਕਰੀ। ਓਏ ਅਸੀਂ ਤੇਰੀ ਗਲਤੀ ਕਿਵੇਂ ਮਾਫ ਕਰ ਦਈਏ? ਇੱਕ ਵਾਰੀ ਮਾਫ ਕਰ ਦੋ ਬਾਈ ਜੀ, ਇੱਕ ਵਾਰ। ਤੁਸੀਂ ਜੋ ਕਹੋਗੇ ਮੈਂ ਉਹੀ ਕਰੂੰਗਾ। ਅੱਛਾ, ਜੋ ਕਹੂੰਗਾ ਕਰੇਗਾ? ਹਾਂ ਜੀ। ਲੈ ਫਿਰ ਗੋਲੀ ਖਾ। ਲਾਸ਼ ਨੂੰ ਟਿਕਾਣੇ ਲਾ। ਓਏ ਚਲੋ ਚਲੋ ਛੇਤੀ ਚਲੋ। ਮੀਕਾ ਮੀਕਾ ਮੀਕਾ। ਓ ਪ੍ਰੀਤੀ, ਵੈਸੇ ਇਹ ਦੋਨੋਂ ਡੈਡ ਬੋਡੀ ਦਾ ਕਰਨਗੇ ਕੀ? ਫਿਲਹਾਲ ਤਾਂ ਵਿਚਾਰੇ ਡੈਡ ਬੋਡੀ ਦੀਆਂ ਬਿੰਤਾ ਕਰਦੇ ਹੋਣਗੇ। ਪਲੀਜ਼ ਸਾਡੇ ਗਲੋਂ ਲੈ ਜਾਓ। ਕਮ ਇਨ। ਹੈਲੋ, ਤੂੰ ਹੈ ਕੌਣ? ਬਾਈ ਜੀ, ਬਾਈ ਜੀ ਨੂੰ ਪੁੱਛ ਕਿੱਥੇ ਜਾਣਾ। ਬਾਈ ਜੀ ਕਿੱਥੇ ਜਾਣਾ? ਕੋਈ ਰਿਸਪੋਂਸ ਨਹੀਂ ਆਉਂਦਾ। ਉਹ ਸੁਣਿਆ ਨਹੀਂ ਆਉਣਾ, ਫਿਰ ਪੁੱਛ। ਬਾਈ ਜੀ ਕਿੱਥੇ ਜਾਣਾ? ਬੋਲਦਾ ਨਹੀਂ। ਥੋੜੀ ਉੱਚੀ, ਥੋੜੀ। ਬਾਈ ਜੀ ਕਿੱਥੇ ਜਾਣਾ? ਥੋੜੀ ਹੋਰ ਉੱਚੀ। ਬਾਈ ਜੀ ਕਿੱਥੇ ਜਾਣਾ? ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ। ਅਰੇ ਫਿਰ ਦਾਰੂ ਪੀ ਕੇ ਆਇਆ ਕਿਆ? ਪੂਰੇ ਕਮਰੇ ਮੇਂ ਬਦਬੂ ਫੈਲਾ ਡਾਲਾ। ਹਾਂ ਪੀਆ ਹੈ ਦਾਰੂ, ਥੋੜਾ ਪਤਾ ਤਾਂ ਲੱਗਣਾ ਚਾਹੀਏ ਨਾ। ਵੈਸੇ ਵੀ ਇਸ਼ਕ ਔਰ ਮੁਸ਼ਕ ਛੁਪਾਏ ਨਹੀਂ ਛੁਪਦੇ।
मुश्क मुश्क में से आ रही है और इश्क मैं तुमको करूंगा। अरे हट, खबरदार जो मुझको हाथ लगाया तो। ए, क्या साला करंट मारेगी क्या? हाँ मारूंगी। बराबर मारे रजू डाली, थोड़ा मेरे को प्यार करो ना। हट परे, कितना बदबू आ रहा है तेरे से, चल पहले नहा के आ, साला पागल कहीं का। आए, नहा के प्यार करने का कोई और मजा क्या? ओके रजू डाली, मैं अभी नहा के आता हूँ। तुसी जादू करदे हो ना? जादू भी करदा ते इलाज भी करदा? मेरा कर दो, सिर बहुत दुख रहा है। ले फिर खा गोली। ऐं किवें दीदी गोली खा लू, हाले तो दीदी ने कुछ खादा भी नहीं होना। हाँ साला तैनू बड़ा फिक्र है दीदियों दा। पर तुसी हो कौन? साडे लुट के लगी हीरे नी, हुण सानू कौन आखदी? तुहाडी हीर मैं नहीं, ओ तुहाडे पिछे खड़ी है। मैं हीर दी नी, हीरिया दी गल करदा। उस्तादी माल माल माल, उस्तादी माल। साले मैनू नी दिसदा माल, कुड़ियां नू एदा नी बोलीदा। मतलब दी गल करो, इन्हां नू पुछो हीरे किथे ने। हां ती पता हीरे ना तोले ना होन। ओए हीरे तोलेयां च नी, गिणती विच होंदे ने। तोले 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 तोले। हीरिया नू मारो गोली, डेड बॉडी किथे है? असी पागल हो जावांगी। आ कदे हीरे पुछदा है, कदे डेड बॉडी पूछदा है। तेरा दिमाग तो ठीक है ना? दिमाग तो मैनू कभी भगवान तमान दिया ओ सत्रह याद आंदियां ने। ओ जदों दूरी सी तेरी डोली नी, मैं दारू दी बोतल खोली नी, ते मोटा जा पैग लाया सी, हाय लाया सी। तेरे व्याह विच मेरे होण दिए मैं वेटर बन के आया सी, तेरे व्याह विच मेरे होण दिए मैं वेटर बन के आया। सीधी तरह दस दो हीरे किथे है, जे मेनू गुस्सा चढ़ गया ना ता मेनू दमा हो जांदा है। सीधी तरह दस दो हीरे किथे है। छेती छेती है। अब आएगा रजू डालने को मुझसे खुशबू, आएगा नहाने का मजा। रजू डार्लिंग, क्या गिरा रे? रजू डार्लिंग, साला बहुत परा सी यार, बंदा सी गेंडा। ओए आ गई ना तू, बॉडी किथे? ओए लड्डा उन फसांगे, चल भाजी फिर चल चल चल। आई रजू, अरे मैं उधर रजू इधर, खुल्लम खुल्ला प्यार करेंगे हम दोनों, अब इस दुनिया से नहीं डरेंगे हम दोनों। बहुत बड़ी मुसीबत गलो लगी। सही गल है यार, सच्ची हुन घोड़े बेच के सोवांगे। हां यार You were so haseen, so haseen, so haseen, sunni. You were so haseen, so haseen, so haseen, sunni. Tu mere dil di, mere dil di, mere dil di queen, sunni. You were so haseen, so haseen, so haseen, sunni. Aankh meri bechain ho gayi, teri taan fan ho gayi. सूरत तेरी जादू कर गई, सेम जानवर की सूरत तेरी जादू कर गई। तू की आई लाइफ च मेरी, दिल दी खाली था पर गई। तेरे ही कदमा दे सदके मेरे सीने दे विच तड़के, तेरे ही कदमा दे
दिल दी जमीन सोनी है यू सो हसीन सुन लू यू सो हसीन सुन ये इग्नोर करां चलना तेरे इशारे ते कम न कोई होर करां ओ, एक तेरी ही खातिर मैं यारा नू इग्नोर करां चलना तेरे इशारे ते कम न कोई होर करां बड़ी देर लाती जनाब की गल बरात चली गई बरात केड़ी बरात जनाब मीके दी वो तो उत्ते आ उत्ते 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 ओए हुक्मा हुक्मा फॉलो मी जनाब शुक्र है तुसी आ गए चलो मेरे नाल चाह पानी कदे फेर सही ओ जनाब मैं चाह पानी दी नहीं गल कर रहा जेड़े कमरे चो मेरे हीरे चोरी होए है ओथे जान नु कह रहा जनाब चलो ओथे भी चलांगे पहला असि पूरे होटल दी तहकीकात कर लिए चुनू मुनू जी जनाब सारे होटल फटाफट घेरा पा लो जनाब बंदे तो आप पंज ही हां ओ अच्छा फिर ऐ करो फटाफट फार्मूला नंबर 6 अप्लाई करो जिप्सी च भर्तियां पईयां ने बेटर बूटर पवा के फोर्स पूरी करो जी जनाब अज किसी भी हालत मीका बचना नहीं चाहिए अरे फटाफट देख रेस्टोरेंट में कोई है तो नहीं अरे मुए तेरे को चाय के पड़ी है पहले लाश को तो ठिकाने लगा दे अरे मैं रेस्टोरेंट में इस टाइम चाय थोड़े ना पीने आया हूँ लाश को ठिकाने लगाना है इस टाइम रेस्टोरेंट में कोई नहीं होता चलो ना जल्दी जल्दी चल अरे अरे कोई देखा तो नहीं क्या जल्दी चल अरे बाबा बाबा कोई देखेगा तो जान पंडे में पड़ जाएगा नहीं जल्दी करो भागो इधर से आओ ना देखो कोई पीछे तो नहीं देख रहा अच्छा तो हुण थोनू भी नहीं पता लाश किथे है नहीं देख लो एदे विच नौ गोलियां पैंदियां नौ नौ ही पैंदियां ने धक्का तां आपां कर नहीं सकदे पिस्तौल नाल तां धक्का नहीं कर सकदे पर मैं तो धक्का कर सकता दसो किथे लाश असी तो लाश इन्हां दे कमरे दे बाहर रखी सी ते लाश सैर करन बाहर चली गई सानू की पता पर लाश नू लेके बाहर गई सी है अच्छा ता तुसी सानू फसाउण लई साडे कमरे च लाश रखी सी हां जी रखी सी फटाफट दस दो लाश किथे है नहीं ता खोपड़ी दा समान बाहर आउंदिया देर नहीं लगनी लाश हां टेरेस ते टेरेस ते टेरेस ते सानू बात कर रही है लाश चलो टेरेस ते चलिए मिको मैं भी तोड़े नाल जावांगी ओ नहीं माय डार्लिंग तू सनस्क्रीन नहीं ना लाई धूप च रंग तेरा काला हो जूगा मैं नहीं चाहुंदा मेरी बिजली दी चमक फिक्की पवे चलो चलिए टेरेस ते